अस्सलाम वालेकुम प्यारे दोस्तों, मैं तुहाडा अपना सखावत नाज़ ते तुसी वेख रहे हो मिठा सोनी ऑफिशियल चैनल। तो तुहानू पता है किड्डे खूबसूरत माशाल्लाह फनकार ने, जिड्डे प्यारे ने। तुसी यकीन करो कि मैं आप इन्हां दा शो बह के वेखना और माशाल्लाह बड़ी अच्छी अच्छी गल करते हैं, सिचुएशन बड़ी अच्छी बनाते हैं। तो तुसी भी याद रखना मिठा सोनी ऑफिशियल जिहड़ा चैनल है, इहनू जरूर लाइक करो, शेयर करो ते दोस्तों तक पहुँचाओ। तो नाले मेरे इन्हां भरावां वास्ते, मेरे बच्चों वास्ते दुआवां भी करो कि अल्लाह ताला इन्हां नू होर कामयाबियां दे, इज्जतां अता फरमावे। थैंक यू सो मच, वेखते रहो मिठा सोनी ऑफिशियल। अस्सलाम वालेकुम नाज़रीन, मैं अजमल सोनी, तुसी देख रहे हो मिठा सोनी ऑफिशियल। तो नाज़रीन, अज तुहाडी मुलाकात करवाने जा रहे हैं ऐसे दोस्त और स्टार साढ़े मुल्क दे कि जिन्होंने ना कि सिर्फ फैसलाबाद का बल्कि साढ़े मुल्क का पूरी दुनिया च नाम रोशन किया। तो औखे मिले ने क्योंकि मसरूफ लोग ने और है ही मसरूफ, लेकिन कह लो भी काफ़ी अरसा तो कश्मकश तो बाद मुलाकात हो गई है। तो मेरे नाल मौजूद ने इस टाइम सखावत नाज़ साहब। थैंक यू जी, बहुत मेहरबानी सोनी भाई। मादरस ऑडियंस जिहड़े जिहड़े भी दोस्त अहबाब शो देख रहे, जिथे भी देख रहे हैं, बाखुदा एक बारी भाजी का नाम की क्लैब लाजमी आ। आपकी मोहब्बत लोगों का प्यार जो बहुत वेख के तुहाडे चेहरे ते रौनक आ जाती है। सानू अल्लाह ताला का यह बहुत वड्डा इनाम लगता है कि सानू वेख के जो लोग खुश होंगे ने, वैसे भी कि किसी नू वेख के कोई खुश हो जाए, इस तो वड्डा सवाब ते इस तो वड्डा इनाम कोई नहीं। तुसी हुणी चैनल दा की नाम है, मिठा सोडा? मिठा सोडा की ऑफिशियल पाजी, मिठा सोनी ऑफिशियल। हां जी, अच्छा मिठा सोनी ऑफिशियल। मैं अच्छा पाजी एक गल कहवांगा, हर चेहरे दा तुहाडा नाम सुन के तुहाडीआं गल्लां सुन के रौनक आ जांदी, लेकिन कईआं दा नहीं भी आउंदी। ਇਹ ਭਾਜੀ ਰੌਣਕ ਲਾ ਲੋ ਗਈ, ਨਹੀਂ ਹੁਣ ਇਹਦੇ ਮੂੰਹ ਤੇ ਕਿਹੜਾ ਪੰਗੂੜੇ ਲਵਾ ਦਈਏ ਵੀ ਰੌਣਕ ਲੱਗੀ। ਭਾਜੀ ਇਹ ਲੱਗਦਾ ਕੋਈ ਪਟਾਕਾ ਮਾਰ ਗਿਆ ਇਹਦੇ ਮੂੰਹ ਦਾ। ਹੈ ਰੌਣਕ ਹੀ ਹੈ ਲੇਕਿਨ ਨਹੀਂ ਨਜ਼ਰ ਆ ਰਹੀ, ਰੌਣਕ ਅੰਦਰਲੀ ਸਾਈਡ ਤੇ ਕਿਤੇ। ਭਾਜੀ ਯਕੀਨ ਕਰੋ ਇਹਨੂੰ ਸ਼ੇਵ ਕਰ ਲਗਾ ਨਾ ਹੀ ਬੜੀ ਟੈਨਸ਼ਨ ਪੈਂਦੀ ਹੈ। ਓ ਕਿਉਂ ਭਾਜੀ? ਮੂੰਹ 'ਚ ਤੁੱਕਾ ਦੇ ਕੇ ਕਰਦਾ ਡੂੰਗੀ ਇੰਨੇ ਪਏ। ਨਾ ਹੀ ਫਿਰ ਕਹਿੰਦਾ ਮੇਰਾ ਤੁੱਕਾ ਲੱਗਾ। ਹੁਣ ਤਾਂ ਤੁਸੀਂ ਕੂੜੇ ਮੁੰਡੇ ਨੂੰ ਗੱਲਾਂ ਕਰਦੇ ਹੋ ਭਾਜੀ, ਆ ਤਾਂ ਕੂੜੇ ਨੂੰ ਨਹੀਂ ਕੂੜੇ ਨੂੰ। ਮੈਂ ਸਿਰਫ ਪੁੱਛਣਾ ਇਹ ਚਾਹੁੰਦਾ ਕਿ ਤੁਸੀਂ ਇੱਧਰ ਨੂੰ ਆਏ ਕਿਵੇਂ ਤੇ ਕਿਵੇਂ ਤੁਸੀਂ ਸਿੱਧਾ ਹੀ ਅੰਦਰ ਲੰਘ ਗਏ। ਹੁਣ ਮੈਂ ਵੀ ਮੂੰਹ ਮਲਾਦਾ ਰੱਖਣ ਵਾਸਤੇ ਤੁਹਾਨੂੰ ਨਾ ਚਾਹ ਪੁੱਛਣ ਜੋਗਾ ਨਾ ਪਾਣੀ ਪੁੱਛਣ ਜੋਗਾ। ਤੁਹਾਡੇ ਵੈਸੇ ਮੈਂ ਤੁਹਾਡੇ ਜਾਣ ਪੀਣ ਦਾ ਬੰਦੋਬਸਤ ਕੀਤਾ ਹੈ। ਖਾਣ ਪੀਣ ਦਾ ਤਾਂ ਭਾਜੀ ਹੁੰਦਾ? ਨਹੀਂ ਨਹੀਂ ਨਹੀਂ, ਤੇਰਾ ਤੇ ਨਹਾਉਣ ਧੋਣ ਦਾ ਕਰਨਾ ਪੈਣਾ ਜੀ, ਜਿੱਡਾ ਮੈਣਾ ਮਰੇ ਤੂੰ। ਭਾਜੀ ਫੱਟਾ ਮੰਗਾਓ ਫਿਰ ਲਈ। ਨਹੀਂ ਫੱਟਾ ਨਹੀਂ, ਇੱਕ ਫੱਟੀ। बड़े काम किए ने, कई इंटरव्यू च मैं दसिया भी। मैं सब तो पहले अपने वालद साहब के नाल अपना आबाई जिहड़ा काम से इमारती पेंट का काम, यानी रंग रोगन का काम है दीवारा वाला, ये करने दरवाजे मेरे अपने किते लगते हैं, ये किसी को करवाए देखने लग पे सच्ची। मैं ये काम भी करता रहा, मेरा वड्डा भाई बाबा गुग्गू साईं उन्होंने नाल मिल के असीं इकट्ठे भी जाते रहे वालद साहब के नाल। तो उस तो बाद असल च शौक जिहड़ा मैनूं पिया ना, मैनूं अपने वड्डे भरा वेख के पिया, क्योंकि वो फाइटर भी रहे ने स्टूडियो च भी सन, उन्होंने वेख के तो शौक चढ़िया कि काम चंगा करना चाहिए। उन्होंने फिर कितने इतने मतलब 25 दिसंबर कोई योजे इवेंट आते सन, तो उन्होंने कितने ड्रामा श्रामा करना, तो मैं जिद करनी कि मैं लैके जाओ, मैं उन्होंने नाल जाना, उन्होंने उत्तर ड्रामा करना, तो मैं वेखना। इकबाल भाई फैसलाबादी साढ़े सन, अल्लाह उन्होंने जन्नत नसीब करे, तो मेरे वड्डे भाई जे मेरे तो वड्डे ने साजन, तो मेरे तो छोटा है ना, वो मेरे तो वड्डे ने बाबा गुग्गू साईं, और माशाल्लाह बड़ा सुरीला गाते हैं, लेकिन कमर्शियल नहीं गाते, मैं बड़े तरले करना उन्होंने, मेरी भी नहीं मानते वो। तो उन्होंने वेख के मैं ज़्यादा शौक पिया। मैं जी पहली फिल्म देखी ना अपनी सिनेमे की, वह भी मैं उ लैके गए, फिल्म का नाम से आमना सामना, मैं अज भी याद है, शादमा सिनेमा से साढ़े को, ठीक है। तो उ फिल्म लगी सी, तो वड्डा भाई मैं लैके गए, वह मैं फिल्म वेखी, तो उतो मैं ज़्यादा शौक होया, फिर उन्होंने वेख के काम सीखा, तो इधर आन का फिर खराद का काम भी मैं कर दूँ। भाजी मैं एक सवाल पूछा, तुम तो कौम ना किताब करना शुरू करता, नहीं तो काम नहीं दसने सारे, फिर मैं अच्छा भाई खराद का खराद का काम हाँ जी किया। चूहा तुसी बनाया? नहीं मैं नहीं बनाया, अल्लाह ने बनाया, ये टूल ज्यादा लग गया। देख लो तुसी गोविंदे नु की कह रहे हो, हैं गोविंदे नु की कह रहे हो? शर्मिंदे नु है गोविंदा, लेकिन मां मंदिर दी पौड़ियां छड़ गई।
ਅਸਲ ਚ ਨਾ ਭਾਈ ਮੇਰੇ ਨਾਲ ਵੀ ਇਦਾਂ ਹੀ ਹੋਇਆ जूस चलो मौसम ठंडा मौसम ਲਵੇ ਤੁਹਾਡਾ ਵੀ ਗਿਆ ਚੋਪੀ ਕਰ ਜਾ ਵੀ ਸਾਡਾ ਆ ਗਿਆ ਵਾ ਇੱਕ ਡੀਜ਼ਲ ਦਾ ਗਲਾਸ ਮੰਗਾ ਲਓ ਇਹਨਾਂ ਲਈ ਆਹੋ ਐ ਠੀਕ ਹੈ ਆ ਮੁੰਡਾ ਸਟਾਰਟ ਕਰਨ ਵਾਲਾ ਨਾਮ ਭਾਜੀ ਦਿਲ ਕਰ ਰਿਹਾ ਸੀ ਤੁਹਾਨੂੰ ਮਿਲਣ ਨੂੰ ਸਾਨੂੰ ਪਤਾ ਸੀ ਕਿ ਆਮਦ ਹੋਈ ਹੈ ਫੈਸਲਾਬਾਦ ਚ ਮਿਹਰਬਾਨੀ ਤੇ ਕਿਉਂਕਿ ਤੁਹਾਡੀ ਮਸਰੂਫੀਅਤ ਦੇਖਦੇ ਹੋਏ ਸੀ ਕਿ ਯਾਰ ਅੱਜ ਛਾਪਾ ਮਾਰ ਲਈਏ ਠੀਕ ਹੈ ਤੇ ਉਸ ਤੋਂ ਬਾਅਦ ਫਿਰ ਕੋਈ ਗੱਲਬਾਤ ਵੀ ਕਰਦੇ ਆ ਕਰਨੇ ਆ ਗੱਲਬਾਤ ਕਰ ਲਓ ਫਿਰ ਬਾਅਦ ਚ ਖਾਣੇ ਰੋਟੀ ਦਾ ਵੀ ਕਰ ਲੈਂਦੇ ਭਾਜੀ ਮੇਰੇ ਮੂੰਹ ਨੂੰ ਕਰਨਗੇ ਕੋਈ ਅਸੀਂ ਲਾ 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 ਤੇਰੇ ਮੂੰਹ ਨੂੰ ਸਾਨੂੰ ਅਰੈਸਟ ਕਰਨਗੇ ਉਹ ਦੇਖੀ ਤੂੰ ਤੇਰੇ ਮੂੰਹ ਨੂੰ ਰੋਟੀ ਤੇ ਨਾ ਗੰਡਾ ਰੱਖ ਕੇ ਦੇਣਾ ਤਾਂ ਕਿ ਜਾਨ ਛੁੱਟੀ ਰਵੇ अच्छा भाई एक होर मसला सी बच्चा बड़ा परेशान की होया ये कहंदा जी मेरे ते किसी ने कुछ किया मैं कहा यार भी हुण भाजी को भी चलदे आ वो सियाने आ साडे वड्डे उन्होंने पुछ लेने भी रौला की दस भी की मसला है सारी जिंदगी इन्हें आप कुछ नहीं किया ते किसी ने इत्ते की करना है भाई तुहानू किने दसी ए गल सी ते ओ मुंह तो साफ लग रहा है जनमन हो गई ए मसला है इस चेहरे हुंदे ने जेड़े के मैं वेला हूं मैं वेला हूं मैं अजलों से मैं वेला हूं शेर भी है भाजी हाँ इसलिए अकेला हूँ क्योंकि मैं वेला हूँ मैं वेला वो इधर शेर ही था भाई वेले थे कि तू भी वेला मैं भी वेला वेली दुनिया सारी तू भी नहीं नहाउंदा आ भी नहीं नहाउंदा नहाउंदी दुनिया सारी भाजी इस तरह ने बच्चे नु ना घर च सुई सौदा लिया उन्हें मोड़न वास्ते रखे होंदा ओ राजा मोड़ आएगा यार वेला जो आ अच्छा हम मसला दस दे उन्होंने फिर चले जाना गल की है मैनूं दस यार भाजी मैनूं ना 5-7 दिनां दे उत्तों ना कोई ਮੈਨੂੰ ਸਮਝ ਨਹੀਂ ਆ ਰਹੀ ਕੀ ਹੋ ਰਿਹਾ ਟ੍ਰੈਜਡੀ ਚੱਲ ਜਦੋਂ ਸਮਝ ਨਹੀਂ ਆ ਰਹੀ ਤਾਂ ਦੱਸਣਾ ਕੀ ਭਾਜੀ ਸਵੇਰ ਨੂੰ ਮੈਂ ਸੁੱਤਾ ਉੱਠਦਾ ਵਾਂ ਅੱਛਾ ਤੇ ਉੱਠਿਆ ਨਹੀਂ ਜਾਂਦਾ ਭਾਜੀ ਸਵੇਰ ਨੂੰ ਮੈਂ ਸੁੱਤਾ ਉੱਠਦਾ ਵਾਂ ਤੇ ਮੈਂ ਆਪਣੀ ਵਾਲਦਾ ਨੂੰ ਕਹਿੰਦਾ ਮੈਨੂੰ ਚਾਹ ਦੇ ਅੱਛਾ ਉਹ ਅੱਗੇ ਚਾਹ ਮੈਨੂੰ ਨਾ ਕੱਪ 'ਚ ਦਿੰਦੇ ਸੀ ਹੁਣ ਮੈਨੂੰ ਚਾਹ ਪਿਆਲੀ 'ਚ ਦਿੰਦੇ ਆ ਤੇ ਜਦੋਂ ਮੈਂ ਚਾਹ ਫੜੀ ਨਾ ਘੁੱਟ ਭਰੀ ਮੈਨੂੰ ਸਮਝ ਲੱਗ ਗਈ ਵੀ ਮੇਰੇ ਤੇ ਨਾ ਕਿਸੇ ਨੇ ਕੁਛ ਕੀਤਾ ਹੋਇਆ ਯਾਨੀ ਪਿਆਲੀ ਸਿੱਧੀ 'ਚ ਚਾਹ ਦਿੰਦੇ ਕਿ ਪੁੱਠੀ ਪਿਆਲੀ 'ਚ ਦਿੰਦੇ ਦੇ ਦੋ मसला दसो भी हुण इलाके च फिरे रेहड़ी दे उत्ते हां रेहड़ी ते बैठ बेटा तू इस तरह कर सदका किसी कोई जानण वाला देणगे ते नहीं लोग तैनूं क्योंकि ਸਖਤੀ ਜਦੋਂ ਹੋਵੇ ਨਾ ਫਿਰ ਸਦਕਾ ਵੀ ਨਹੀਂ ਕੋਈ ਦਿੰਦਾ ਅੱਛਾ ਇੱਕ ਹੋਰ ਕੰਮ ਕਰ ਲੈਂਦੇ ਅਗਰ ਰੇਡੀ ਤੋਂ ਤੇ ਉਹਨੂੰ ਬੰਨ ਲਿਆ ਜਾਏ ਫੇਕ ਹੋ ਸਕਦੀ ਆਮਦ ਫੇ ਤੇ ਉਹਨੂੰ ਮਿਲਣਾ ਇਹ ਨਹੀਂ ਹਰ ਜਿਹੜੀ ਦੇ ਪਿੱਛੇ ਬੰਨਿਆ ਹੁੰਦਾ ਨਾ ਛੋਟਾ ਰਿਹਾ ਅਸਲ ਨਾ ਪਾਏ ਨੇ ਗੱਲ ਪਤਾ ਕੀ ਹੈ ਮੁੰਡੇ ਦਾ ਮਸਲਾ ਵਾ ਜਿੱਦਾਂ ਮੇਰੀਆਂ ਫਿਲਮਾਂ ਜਿੰਨੀਆਂ ਮੈਂ ਸਾਈਨ ਕਰ ਰਿਹਾ ਸਾਈਨ ਕਰ ਦਿੰਦਾ ਵਾਂ ਬਾਅਦ 'ਚ ਆ ਨਹੀਂ ਰਿਹਾ ਕੋਈ ਵੀਜ਼ਾ ਨਹੀਂ ਆ ਰਿਹਾ ਕੋਈ ਪਾਸਪੋਰਟ ਨਹੀਂ ਆ ਰਿਹਾ ਫਿਲਮਾਂ ਕਾਫੀ ਤਕਰੀਬਨ ਮੈਂ ਫਿਲਮਾਂ ਵਾਲੀ ਗੱਲ ਸੁਣ ਲਓ ਇਹਦਾ ਤਾਂ ਬੱਚਾ ਨਾ ਆ ਕੇ ਨਿਕਲਾ ਮਾਂ ਫੇਰ ਕਹਿਣੇ ਹੁੰਦਾ ਨਹੀਂ ਹਾਲੇ ਤੱਕ ਕੀ ਗੱਲ ਆ ਹਾਂ ਤੂੰ ਅੱਜ ਫਿਲਮ ਤੇ ਨਹੀਂ ਜਾਣਾ ਕਰਨੀ ਫਿਲਮ ਦੀ ਇੱਕ ਕਹਾਣੀ ਹੈ ਕਿਉਂਕਿ ਹੱਕ ਸਾਰਿਆਂ ਦਾ ਬੰਦਾ ਰੋਲ ਤੇ ਵੈਸੇ ਕੋਈ ਬੰਦਾ ਫਿੱਟ ਆ ਜਾਂਦਾ ਫਿਲਮ ਦੀ ਇੱਕ ਕਹਾਣੀ ਹੈ ਜੀ ਇੱਕ ਉਹਦੇ ਚ ਹੀਰੋ ਇੱਕ ਹੀਰੋ ਦੀ ਮਾਂ ਹੈ ਇੱਕ ਹੀਰੋ ਦੀ ਸਿਸਟਰ ਹੈ ਇੱਕ ਹੀਰੋਇਨ ਹੈ ਇੱਕ ਹੀਰੋ ਦਾ ਪਿਓ ਹੈ ਵੈਰੀ ਗੁੱਡ ਤੇ ਇੱਕ ਮਿੰਟ ਦੀ ਫਿਲਮ ਹੈ ਠੀਕ ਹੈ ਤੇ ਇੱਕ ਸਿਨੇਮੇ 'ਚ ਫਿਲਮ ਲੱਗਣੀ ਇੱਕੋ ਬੰਦੇ ਨੇ ਦੇਖਣੀ ਉੱਥੇ ਇੱਕੋ ਹੀ ਸੀਟ ਹੈ ਉੱਥੇ ਇੱਕੋ ਹੀ ਬੰਦਾ ਬੈਠਾ ਹੈ ਬਾਹਰ ਹਾਫ ਟਾਈਮ 'ਤੇ ਇੱਕੋ ਹੀ ਰੇੜੀ ਲੱਗੀ ਉੱਥੇ ਇੱਕੋ ਹੀ ਹਨੇਰੀ ਹੈ ਉਹਦੇ 'ਤੇ ਇੱਕੋ ਹੀ ਮੱਖੀ ਬੈਠੀ ਜਿਹੜਾ ਹਨੇਰੀ ਵਾਲਾ ਤੂੰ ਇੱਕੋ ਹੀ ਉਂਗਲ ਹੈ ਮੱਖੀ ਉਡਾ ਰਿਹਾ ਠੀਕ ਹੈ ਮੱਖੀ ਤੇ ਇੱਕੋ ਹੀ ਪਾ ਰਿਹਾ
ਦੁਕਾਨ ਵਾਲੇ ਦਾ ਇੱਕੋ ਹੀ ਪੈਰ ਹੈ, ਰੇੜੀ ਦਾ ਇੱਕੋ ਹੀ ਟਾਇਰ ਹੈ, ਤੇ ਅੱਲਾ ਖੈਰ ਹੈ। ਤੇ ਭਾਜੀ ਉਹ ਪਠਾਨ ਛੱਲੀ ਭੁੰਨ ਰਿਹਾ, ਉਹਦੇ ਇੱਕੋ ਹੀ ਦਾਣਾ ਵਾ, ਇੱਕੋ ਹੀ ਕੋਲਾ ਰੱਖਿਆ, ਤੇ ਉਹਨੇ ਕੋਲੇ ਹੀ ਰੱਖਿਆ। ਤੇ ਭਾਜੀ ਉਹ ਹੀਰੋ ਨੇ ਜਦੋਂ ਨਿਕਲਿਆ, ਉਹਨੇ ਇੱਕ ਦਰਵਾਜ਼ਾ ਖੋਲਿਆ, ਇੱਕ ਵਿਲਨ ਆਇਆ, ਉਹਨੇ ਇੱਕ ਚਪੇੜ ਮਾਰੀ, ਇੱਕ ਵਾਰੀ ਉਹ ਥੱਲੇ ਡਿੱਗਿਆ, ਇੱਕ ਵਾਰੀ ਹਾਂ, ਤੇ ਇੱਕੋ ਹੀ ਵਾਰੀ ਡਿੱਗਿਆ ਹੀ ਰਿਹਾ, ਇੱਕ ਵਾਰੀ ਮਰ ਗਿਆ, ਇੱਕ ਵਾਰੀ ਮਰ ਗਿਆ, ਉਹਨੂੰ ਚੁੱਕ ਕੇ ਇੱਕ ਵਾਰੀ ਦਫਨਾ ਦਿੱਤਾ, ਉੱਥੇ ਇੱਕ ਫਿਲਮ ਆਈ ਤੇ ਇੱਕ ਮਿੰਟ ਦੀ ਬ੍ਰੇਕ। ਵਾਹ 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 ਵਾਹ, ਉਹਦੇ ਹੀਰਵਨ ਦਾ ਗਾਣਾ ਵੀ ਤੇਰੇ ਨਾਲ, ਇੱਕ ਗਾਣਾ, ਅੱਛਾ ਜੀ, ਉਹਦਾ ਇੱਕੋ ਹੀ ਬੋਲ ਹੈ, ਜਿਹੜੀ ਤੇਰੀ ਇੱਕ ਹੀਰਵਨ ਹੈ ਨਾ, ਉਹਨੇ ਇੱਕ ਸੂਟ ਪਾਇਆ, ਇੱਕ ਦੁਪੱਟਾ, ਇੱਕ ਹੀ ਉਹਦਾ ਵਾਲ, ਇੱਕ ਹੀ ਜੁੱਤੀ ਦਾ ਪੈਰ ਪਾਇਆ, ਇੱਕ ਹੀ ਜੁੱਤੀ ਦਾ ਪੈਰ, ਇੱਕ ਹੀ ਕੰਨ ਉਹਦਾ, ਬਾਕੀ ਗੰਜੀ ਇੱਕੋ ਹੀ ਵਾਲ, ਤੇ ਉਹੀ ਉਹਨੇ ਹਾਂਜੀ ਤੇਰੇ ਮੂੰਹ ਤੇ ਸੁੱਟਿਆ, ਤੇ ਤੇਰਾ ਮੂੰਹ ਉਸੇ ਵਾਲ ਚ ਲੁੱਕ ਗਿਆ। ਬਾਜ਼ਾਰੋਂ ਜੁੱਤੀ ਲੈਣ, ਉੱਥੇ ਦੇਖੀ ਪੂਰੀ ਹੈ, ਜਦੋਂ ਮੈਂ ਘਰ ਆਇਆ ਇੱਕ ਪੈਰ ਵੱਡਾ ਤੇ ਇੱਕ ਪੈਰ ਛੋਟਾ, ਮੈਂ ਪਾਈ ਹੈ ਤੇ ਮੈਨੂੰ ਸਮਝ ਆ ਗਈ ਵੀ ਤੇਰੇ ਤੇ ਨਾ ਕਿਸੇ ਨੇ ਕੁਛ ਕੀਤਾ ਹੋਇਆ। ਤੂੰ ਜੁੱਤੀ ਲੈ ਕੇ ਪੈਦਲ ਨਿਕਲਿਆ ਤੂੰ ਨੰਗੇ ਪੈਰੀ? ਹਾਂਜੀ, ਉਹ ਇੱਕ ਪੈਰ ਸੁੱਜ ਗਿਆ ਤੇਰਾ। ਉਹੀ ਫਿਲਮ ਇੱਕ, ਉਹੀ ਇੱਕ ਜੁੱਤੀ ਹੈ ਭਾਜੀ, ਇਹਨੂੰ ਕੋਈ ਅੱਛਾ ਜਿਹਾ ਮਸ਼ਵਰਾ ਦਿਓ ਤਾਂ ਕਿ ਬੱਚਾ ਕੰਮ ਤੇ ਲੱਗ ਜਾਵੇ। ਕੰਮ ਤੇ ਪੁੱਤਰ ਇਸ ਤਰ੍ਹਾਂ ਲੱਗਣਾ, ਤੂੰ ਸੁਬਹਾ ਜਾ ਕੇ ਮਜ਼ਦੂਰਾਂ 'ਚ ਬਹਿ ਜਾਣਾ, ਤੂੰ ਉਹਨਾਂ ਨੂੰ ਜਾ ਕੇ ਲੋਕੀ ਤੈਨੂੰ ਆ ਕੇ ਪੁੱਛਣਗੇ ਕੰਮ ਤੇ ਜਾਣਾ, ਤੂੰ ਕਹਿਣਾ ਨਹੀਂ। ਵੈਰੀ ਗੁੱਡ ਯਾਰ, ਆਹੀ ਤਾਂ ਕੰਮ। ਜਦੋਂ ਤੂੰ ਨਹੀਂ ਕਹਿਣਾ ਨਾ, ਉਦੋਂ ਉਹਨਾਂ ਨੇ ਤੈਨੂੰ ਖਿੱਚਣਾ ਕਿ ਚੱਲ ਕੰਮ ਤੇ। ਜਦੋਂ ਤੂੰ ਕਹਿਣਾ ਨਾ ਮੈਂ ਜਾਣਾ, ਉਦੋਂ ਉਹਨਾਂ ਨੇ ਤੈਨੂੰ ਨਹੀਂ ਲੈ ਕੇ ਜਾਣਾ, ਕਿਉਂਕਿ ਤੇਰੇ ਤੇ ਜਾਦੂ ਚੱਲਿਆ ਬੇਟੇ, ਵਾਰ ਹੋਇਆ ਤੇਰੇ। ਤੂੰ ਘਰ ਜਾ ਕੇ ਵਾਲਦਾ ਨੇ ਪੁੱਛਣਾ, ਅੰਮੀ ਜੀ ਪੁੱਛਣ ਰੋਟੀ ਖਾਣੀ, ਤੂੰ ਕਹਿਣਾ ਨਹੀਂ ਨਹੀਂ ਕਹਿਵਾਂਗੇ ਤੇ ਰੋਟੀ ਆਏਗੀ ਤੇ ਤੂੰ ਖਾ ਲਏਗਾ, ਜੇ ਤੂੰ ਕਹਿਣਾ ਹਾਂ ਤੇ ਰੋਟੀ ਆਏਗੀ ਤੇ ਕੋਈ ਖਾਧੀ ਨਹੀਂ ਜਾਣੀ, ਕਿਉਂਕਿ ਤੇਰੇ ਤੇ ਜਾਦੂ। ਤੂੰ ਨਾ ਪੁੱਠਾ ਟੁਰਨ ਲੱਗ ਪਾ, ਸਿਰ ਭਾਰ ਟੁਰ, ਕਿਉਂਕਿ ਤੇਰੇ ਤੇ ਹੋਇਆ ਜਾਦੂ। ਕੰਮ ਪੁੱਠਾ ਪੈ ਰਿਹਾ, ਹਾਂ ਸਮਝ ਨਹੀਂ ਆਉਂਦੀ ਹੈਗੀ। ਦਰਜੀ ਕੋ ਮੈਂ ਸੂਟ ਦਿੱਤਾ ਪਰਸੋਂ, ਅੱਛਾ ਉਹ ਭਾਜੀ ਮੈਂ ਦਰਜੀ ਕੋ ਚਲੇ ਗਿਆ ਸੂਟ ਲੈਣ, ਅੱਛਾ ਉਹ ਲਿਆ ਕੇ ਮੈਂ ਪਾਇਆ ਵਾ, ਭਾਜੀ ਉਹਦਾ ਇੱਕ ਪੱਲਾ ਉੱਚਾ ਤੇ ਇੱਕ ਨੀਵਾਂ, ਮੈਨੂੰ ਉੱਥੇ ਹੀ ਸਮਝ ਆ ਗਈ, ਮੈਂ ਕਿਹਾ ਲੈ ਵੀ ਤੇਰੇ ਤੇ ਨਾ ਕੁਛ, ਤੂੰ ਤੇ ਚੌਲ ਪਾਉਣੇ ਹੁਣ ਤੇ ਡੁੱਲ ਜਾਣੇ ਨੇ, ਇੱਕ ਪੱਲਾ ਵੱਡਾ ਇੱਕ ਛੋਟਾ, ਚੌਲ ਇਧਰੋਂ ਚੋ ਜਾਣੇ ਆ ਨਾ ਭਾਈ। ਇਹ ਪਾਗਲ ਆ, ਉਹ ਤੇਰਾ ਥੱਲੋਂ ਪਾਉਣ ਵਾਲਾ ਸੂਟ ਆ, ਉਹ ਜਾਦੂ ਹੋਇਆ ਤੇਰੇ ਤੇ, ਤੂੰ ਪੁੱਠਾ ਪਾ ਨੂੰ ਦੱਸ ਯਾਰ, ਤੂੰ ਕਮੀਜ਼ ਜਿਹੜੀ ਲੱਤਾਂ 'ਚ ਪਾਉਣੀ, ਸਲਵਾਰ ਜਿਹੜੀ ਗਲ 'ਚ ਪਾਉਣੀ। ਮਸਲੇ ਤੇ ਮਸਲੇ ਬਣਨ ਦੇ, ਨਾਈ ਕੋ ਗਿਆ ਸ਼ੇਵ ਕਰਾਉਣ ਭਾਜੀ, ਅੱਛਾ ਉਹਨੇ ਇੱਕ ਕਲਮ ਲੰਮੀ ਰੱਖਤੀ, ਇੱਕ ਛੋਟੀ ਰੱਖਤੀ, ਤੇ ਇੱਕ ਨਾ ਤੂੰ ਤਖਤੀ ਲਿਖ ਲੈ, ਜਿੱਧਰ ਜਾਦੂ ਹੋਇਆ ਉਧਰ ਨੂੰ ਨਾ ਪਾ, ਪੁੱਠਾ ਕੰਮ ਚੱਲਣਾ ਨਾ ਤੇ ਸਹੀ। ਪਿਛਲਾ ਪੱਲਾ ਵੱਡਾ ਸੀ ਕਿ ਅਗਲਾ ਪੱਲਾ ਵੱਡਾ ਸੀ? ਪਿਛਲਾ ਪੱਲਾ। ਉਹ ਤੇਰਾ ਪੱਲਾ ਹੋ ਜਾਏ ਯਾਰ, ਉਹ ਚੰਗਾ ਪੱਲਾ ਫਿਰਨ ਪੱਲਾ, ਜਸਵਿੰਦਰ ਭੱਲਾ ਨੀ ਉਹਨਾਂ ਕੋਲੋਂ ਦਮ ਕਰਾ, ਜਸਵਿੰਦਰ ਉਹਨਾਂ ਕੋਲੋਂ ਦਮ ਕਰਾ ਤੇ ਠੀਕ ਹੋ ਜਾਏਗਾ ਭਾਜੀ। ਘਰਦਿਆਂ ਨੇ ਨਾ ਮੈਨੂੰ ਲੱਗੀ ਸੀ ਭੁੱਖ, ਦਸਵੀਂ ਰੋਟੀ ਮੇਰੇ ਕੋ ਨੀ ਖਾਧੀ, ਮੈਨੂੰ ਸਮਝ ਆ ਗਈ ਲੱਗਦਾ ਵੀ ਤੇਰੇ ਤੇ ਕਿਸੇ ਨੇ ਕੁਛ ਕੀਤਾ ਹੋਇਆ ਜਾਦੂ। ਅੱਛਾ ਇਹ ਜਾਦੂ ਕਰਨ ਵਾਲਾ ਤੇਰਾ ਕੋਈ ਸਕਾ ਹੀ ਲੱਗਦਾ ਮੈਨੂੰ, ਵਰਨਾ ਪਹਿਲੀ ਦੂਸਰੀ ਰੋਟੀ ਤੇ ਜਾਦੂ ਕਰੇ, ਨੌਵੀਂ ਤੇ ਜਾਦੂ ਕਰ ਰਿਹਾ, ਤੇਰਾ ਕੋਈ ਜਾਣਨ ਵਾਲਾ ਯਾਰ ਨਾ, ਕੋਈ ਵਾਕਫ ਹੈ ਬੰਦਾ ਜਿਹੜਾ ਨਾ, ਮਤਲਬ ਵਰਨਾ ਗੈਰ ਤੇ ਪਹਿਲੀ ਬੁਰਕੀ ਤੇ ਕਰੇ। ਹਾਂਜੀ ਹਾਂਜੀ ਹਾਂਜੀ,
ਤੈਨੂੰ ਕੋਈ ਰਜਾ ਕੇ ਮਾਰ ਰਿਹਾ ਇਹ ਨੌਵੀਂ ਰੋਟੀ ਤੇ ਤਾਂ ਜਾਦੂ ਸਟਾਰਟ ਹੋਇਆ ਅੱਛਾ ਕਾਕਾ ਤੇਰੇ ਮੇਦੇ ਤੇ ਨਾ ਲਾਸ਼ਾਂ ਪੈ ਜਾਣੀਆਂ ਨਾ ਜਾਦੂ ਬੰਦ ਕਰਾ ਅੱਛਾ ਰਾਜਾ ਜੀ ਹੋਰ ਮਾਮਲਾ ਕਿਉਂਕਿ ਡਿਸਕਸ ਕਰ ਲਓ ਟਾਈਮ ਇਹੀ ਹੈ ਉਹ ਯਾਰ ਇਹ ਤਾਂ ਫਾਇਦੇਮੰਦ ਜਾਦੂ ਆ ਸਾਰਾ ਹੀ ਹਾਂ ਇਹਦੇ ਹੱਕ 'ਚ ਜਾਦੂ ਤੈਨੂੰ ਦੁੱਖ ਕਾਹਦਾ ਇਹਦਾ ਭਾਈ ਇੱਕ ਛੱਡੀ ਦਾ ਦੁੱਖ ਆ ਨੌ ਖਾਧੀ ਹੈ ਕਿਹੜੀ ਛੱਡੀ ਉਹਦਾ ਦੁੱਖ ਹੈ ਇਹਨੂੰ ਜਾਦੂ ਤੈਨੂੰ ਕੰਮ 'ਚ ਨਹੀਂ ਜਾਣ ਦਿੰਦਾ ਜਾਦੂ ਤੈਨੂੂੰ ਭੁੱਖਾ ਨਹੀਂ ਰਹਿਣ ਦਿੰਦਾ ਜਾਦੂ ਤੈਨੂੰ ਕੋਈ ਮਤਲਬ ਕਮੀ ਨਹੀਂ ਆਉਣ ਦਿੰਦਾ ਤੈਨੂੰ ਤੇ ਜਾਦੂ ਰਾਸ ਹੈ ਰਾਸ ਹੈ ਸਵੇਰ ਉੱਠੇ ਆ ਭਾਜੀ ਮੈਂ ਸੁੱਤਾ ਬੂਆ ਖੜਕਿਆ ਮੈਂ ਕਿਹਾ ਅੱਲਾ ਖੈਰ ਹੀ ਕਰੇ ਮੈਂ ਬਾਹਰ ਗਿਆ ਤੇ ਮੀਟਰ ਵਾਲੇ ਨੇ ਭਾਈ ਮੀਟਰ ਕੱਟ ਦਿੱਤਾ ਬਾਪ ਡਾਲੇ ਕੀ ਕਹਿੰਦੇ ਮੈਂ ਉਹਨੂੰ ਪੁੱਛਿਆ ਮੈਂ ਕਿਹਾ ਯਾਰ ਤੂੰ ਮੀਟਰ ਕਿਉਂ ਕੱਟਿਆ ਕਹਿੰਦਾ ਤੁਹਾਡਾ 5 ਮਹੀਨੇ ਦਾ ਬਿੱਲ ਹੋ ਗਿਆ ਮੈਂ ਕਿਹਾ ਯਾਰ ਭਰਾ ਦਾਂਗੇ ਕਹਿੰਦਾ ਨਹੀਂ ਯਾਰ ਮੈਂ ਕੱਟ ਕੇ ਲੈ ਜਦੋਂ ਮੈਂ ਅੰਦਰ ਵੜਿਆ ਨਾ ਮੈਨੂੰ ਉਦੋਂ ਹੀ ਸੋਝ ਗਈ ਮੈਂ ਕਿਹਾ ਲੈ ਬਈ ਕਰਤੇ ਕੁਝ ਕੀਤਾ ਹੋਇਆ ਠੀਕ ਹੈ ਜੀ ਇਹ ਬਾਪ ਡਾਲਾ ਵੀ ਜਾਦੂ ਇਹਦੇ ਹੱਕ 'ਚ ਵਰਨਾ ਦੂਸਰੇ ਮਹੀਨੇ ਅਗਲੇ ਮੀਟਰ ਲਾ ਲੈਂਦੇ ਨੇ 5 ਮਹੀਨੇ ਜਾਦੂ ਨੇ ਤੇਰੇ 5 ਮਹੀਨੇ ਨਗਾ ਤੇ ਓਏ ਹੋਰ ਤੂੰ ਲੈਣਾ ਕੀ ਜਾਦੂ ਕੋਲੋਂ ਯਾਰ ਦੇਸੀ ਕੇ ਲਵੇ ਤੰਦਰੁਸਤ ਰਵੇ ਹਰ 2-4 ਮਹੀਨੇ ਬਾਅਦ ਮੇਰੇ ਤੇ ਜਾਦੂ ਕਰਾਉਂਦਾ ਰਵੇ ਤੂੰ ਕਿਸੇ ਬਾਬੇ ਅੱਗੇ ਨੀ ਜਾਣਾ ਮੇਲੇ ਤੇ ਨਹੀਂ ਜਾਣਾ ਕਿਤੇ ਵੇਖ ਕੇ ਤੇਰਾ ਜਾਦੂ ਖੋਲ ਨਾ ਦੇਣ ਇਹ ਤੈਨੂੰ ਬੇਟਾ ਰਾਸ ਆਇਆ ਨਹੀਂ ਤੇ ਕੰਮ ਕਰਨਾ ਪੈ ਜਾਣਾ ਜੀ ਹਾਂ ਜਾਦੂ ਖੁੱਲ ਗਿਆ ਇਹਨੇ ਵੀ ਢੀਠ ਹੋ ਜਾਣਾ ਵਾ ਅਗਲੇ ਦਮਕਰਾਂ ਦੇ ਬਾਬਾ ਜੀ ਮੈਂ ਤੇ ਜਾਦੂ ਕੀਤਾ ਕਹਿੰਦਾ ਬਾਬਾ ਜੀ ਮੇਰਾ ਜਾਦੂ ਖਤਮ ਹੋ ਰਿਹਾ ਜਰਾ ਦੁਬਾਰਾ ਭਰ ਦਿਓ ਜਾਦੂ ਲੋਡ ਕਰ ਦਿਓ ਫਿਰ ਭਾਜੀ ਮੇਰੇ ਕਜ਼ਨ ਦੀ ਸ਼ਾਦੀ ਸੀ ਅੱਛਾ ਤੋੜੇ ਹਾਰ ਉੱਤੇ ਨੀਮੇ ਦੇ ਉੱਤੇ ਉੱਥੇ ਰੋਟੀ ਖੁੱਲ ਗਈ ਆ ਮੈਂ ਫਟਾਫਟ ਸਪੀਡ ਨਾ ਕੋਈ ਇੱਕ ਐਡੀ ਕੁ ਪਲੇਟ ਮੈਂ ਭਰ ਲਈ ਚਾਵਲਾਂ ਦੀ ਐਡੀ ਕੁ ਪਲੇਟ ਜਾਦੂ ਜਿੱਡੀ ਇੱਕ ਪਲੇਟ ਭਾਜੀ ਮੈਂ ਜਲਫਰੇਜ਼ੀ ਦੀ ਭਰ ਲਈ ਇੱਕ ਮੈਂ ਕੋਰਮੇ ਦੀ ਭਰ ਲਈ ਇੱਕ ਮੈਂ ਚਿਕਨ ਦੀ ਭਰ ਲਈ ਇੱਕ ਮੈਂ ਕਸਟਰਡ ਦੀ ਭਰ ਲਈ ਭਾਜੀ ਉਹ ਸਾਰਾ ਕੁਛ ਖਾਧਾ ਗਿਆ ਕੋਈ ਹੱਲ ਨੀ ਜਾਦੂ ਤੜਾਵੇ ਨਾ ਇਹ ਭਾਰਾ ਪੈ ਜਾਣਾ ਇਹਨੇ ਜਾਦੂ ਤੜਾਤਾ ਇਹਨੇ ਮਾੜਾ ਹੋ ਜਾਣਾ ਇਹਨੇ ਮਾੜਾ ਹੋ ਜਾਣਾ ਕੱਲ ਮੈਂ ਨੰਗੇ ਪੈਰੀ ਭਾਜੀ ਫਿਰਨ ਡੇ ਤੇ ਮੈਂ ਤੈਨੂੰ ਕਿਹਾ ਸੀ ਮੈਨੂੰ ਕਹੀ ਜਾਣ ਨੇ ਅੱਛਾ ਫਿਰਦਾ ਨਾ ਮੈਂ ਗਲੀ 'ਚ ਚਲੇ ਗਿਆ ਜਦੋਂ ਮੈਂ ਭਾਜੀ ਗਲੀ 'ਚ ਗਿਆ ਤੇ ਮੇਰੇ ਪੈਰ ਸੁੰਨ ਹੋ ਗਏ ਠੰਡ ਹੋਏ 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 ਮੈਂ ਅੰਦਰ ਆ ਕੇ ਜਰਾਬਾਂ ਪਾਈਆਂ ਠੀਕ ਹੋ ਪੈਰ ਨਿੱਘੇ ਹੋ ਗਏ ਮੈਨੂੰ ਸਮਝ ਆ ਗਈ ਮੈਂ ਕਿਹਾ ਤੇਤੇ ਕੁਛ ਜਾਦੂ ਕੀਤਾ ਤੇਰੇ ਜਰਾਬਾਂ ਦੇ ਵੀ ਜਾਦੂ ਹੈ ਪੈਰ ਲਵਾ ਦੇ ਸੋਹਣਿਆ ਹਾਂ ਤੂੰ ਉੱਥੇ ਉਹ ਜਰਾਬ ਪਾ ਕੇ ਗਾਉਣਾ ਜਿਹਨੇ ਲੋਕ ਕਹਤੇ ਹੈ ਮੈਂ ਜਰਾਬੀ ਹੂੰ ਤੁਮਨੇ ਵੀ ਸ਼ਾਇਦ ਯਹੀ ਸੋਚ ਲਿਆ ਤੂੰ ਇਹ ਗਾਣਾ ਨਸ਼ਾ ਜਰਾਬ ਮੇ ਹੋਤਾ ਤੋ ਨਾਚਤੀ ਜੋਗਰ ਅਜੇ ਤੂੰ ਜਾਣਾ ਕਿ ਜਰਾਬ ਚੀਜ਼ ਹੀ ਐਸੀ ਨਾ ਛੋੜੀ ਜਾਏ ਭਾਨੋ ਜਿਹੜੀ ਫਿਲਮ ਦਾ ਤੁਸੀਂ ਜ਼ਿਕਰ ਕਰ ਰਹੇ ਸੀ ਜੀ ਇੱਕ ਵਾਰ ਉਹ ਆਪਣਾ ਕੀ ਨਾ ਲੋਕੇਸ਼ਨ ਕਿਹੜੀ ਹੈ ਜਿੱਥੇ ਹੀ ਬਨ ਖਲੋਗੇ ਮੇਰੇ ਨਾਲ ਗਾਣਾ ਪਰਫਾਰਮ ਕਰ ਉਹ ਇੱਕ ਦਰਖਤ ਹੈ ਜੀ ਉਹਦੇ ਇੱਕ ਟਹਿਣੀ ਉਹਦਾ ਇੱਕੋ ਹੀ ਪੱਤਾ ਹੈ ਮੈਂ ਕਿਹਾ ਚੇਂਜ ਹੋਊਗਾ ਉੱਤੇ ਇੱਕ ਮਸਵਾਕ ਲੱਗੀ ਲੈ ਮਸਵਾਕ ਉਸ ਮਸਵਾਕ ਦੇ ਨਾਲ ਤੁਸੀਂ ਪੀਂਗ ਪਾਈ ਨਾਲੇ ਕਰੀ ਜਾਣਾ ਨਾਲ ਝੂਟਾ ਲਈ ਜਾਣਾ ਨਾਲੇ ਝੂਟਾ ਲੈ ਜਾਣਾ ਤੂੰ ਇਹ ਹੀਰਵਨ ਨੇ ਕਿਹਾ ਨਾ ਮਸਵਾਕ ਕਰ ਫੇ ਮੈਂ ਤੇ ਨਾਲ ਗੱਲ ਕਰਦਾ ਮੈਂ ਕਿਹਾ ਮਸਵਾਕ ਨਾ ਕਰ ਯਾਰ ਪਾਜੀ ਤੇ ਨਾ ਬੰਦਾ ਹੀ ਹੋਰ ਤਰ੍ਹਾਂ ਦਾ ਵਾ ਇਹਨੇ ਹੀਰੋ ਕੀ ਹੋਣਾ ਆਪਣੇ ਵਿਆਹ ਵਾਲੀ ਫਿਲਮ YouTube ਤੇ ਦੇਤੀ ਕਿ ਐਡਾ ਲਾ ਦਿਓ ਪਾਗਲ ਜਿਹਾ ਬੰਦਾ ਵਾ ਅੱਛਾ ਹੋਰ ਪਾਜੀ ਤੁਹਾਨੂੰ ਸਭ ਪਾਜੀ ਇਹਦਾ ਮਸਾਇਲ ਸੁਣ ਲਓ ਕਿ ਬੱਚਾ ਪਰਦੇਸੀ ਆ ਰਿਹਾ ਹੈ ਦੇਖੋ ਬਾਕੀ ਮੈਨੂੰ ਪਰੇਸ਼ਾਨ ਲੱਗਦਾ ਹੈ ਜ਼ੁਲਫ ਨਹੀਂ ਪਰਦੇਸੀਆਂ ਇੱਕ ਸੈਕਿੰਡ ਆ ਦੇਖਣਾ ਹਾਂ ਵਿੱਚ ਭਾਬੀ ਵੀ ਬਣਿਆ ਫਿਰਦਾ ਆ ਦੇਖੇ ਕੈਚਰ ਮੈਂ ਕਰਦਾ ਮਨ ਹਾਂ ਵੀ ਹੁਣ ਦੱਸ ਕੀ ਰੋਲਾ ਦੱਸੀ ਮੇਰਾ ਮੇਰਾ ਖਲ ਚੜੇਲ ਨੇ ਇਹਨੂੰ ਸੁੱਤੇ ਨੂੰ ਉਠਾਇਆ ਉਠੋ ਤੂੰ ਦੱਸ ਕੀ ਰੋਲਾ ਮੂੰਹ ਜਾਦੂ ਨਹੀਂ ਕਰਾਉਣਾ ਇਦਾਂ ਹੀ ਭਾਜੀ ਹਾਂ ਲੈ ਜਾਦੂ ਨਹੀਂ ਕਰਾਉਣਾ ਮੈਂ ਜਾਦੂ ਲੈ ਕੇ ਫਿਰਨ ਲਈ ਤੂੰ ਜਾਦੂ ਨਹੀਂ ਕਰਾਉਣਾ ਭਾਜੀ ਮੈਂ ਉੱਠਿਆ ਮੈਂ ਉੱਠ ਕੇ ਫ੍ਰਿਜ ਦਾ ਖਾਣਾ ਖੋਲਿਆ ਤੂੰ ਇੱਕ ਦਿਨ ਨਾ ਆਇਆ ਉੱਠ ਆਹ ਪਲੇ ਤੇ ਵੇਖ ਬਣਦਾ ਕੀ ਭਾਜੀ ਫ੍ਰਿਜ ਦਾ ਖਾਣਾ ਖੋਲਿਆ ਵਾ ਤੇ ਵਿੱਚ ਖੀਰ ਦਾ ਪਤੀਲਾ ਪਿਆ ਫ੍ਰਿਜ 'ਚ ਫ੍ਰਿਜ 'ਚ ਵਾਹ ਅੱਛਾ ਫੇ ਮੈਂ ਲਾਈ ਚਮਚੀ ਤੇ ਲੱਗ ਗਿਆ ਖਾਣ ਭਾਜੀ ਜਦੋਂ ਚਰਰ ਦੀ ਆਵਾਜ਼ ਆਈ ਨਾ ਥੱਲੋਂ ਪਤੀਲੇ ਦੀ ਇਹਨੇ ਸਾਰਾ ਹੀ ਖਾ ਗਿਆ ਸਾਰਾ ਹੀ ਖਾ ਗਿਆ ਜਦੋਂ ਚਰਰ ਦੀ ਆਵਾਜ਼ ਆਈ ਮੈਨੂੰ ਸਮਝ ਲੱਗ ਗਈ ਮੈਂ ਕਿਹਾ ਮੇਰੇ ਤੇ ਕਿਸੇ ਨੇ ਕੁਛ ਕੀਤਾ ਕੀਤਾ ਓਏ ਹੋਏ ਤੇ ਇਹਨੇ ਕੀ ਕੀਤਾ ਭਾਜੀ ਇਹ ਕੋਈ ਗੈਸਟੋਫਿਲ ਦਾ ਜਿੰਨ ਨਾ ਕੋਈ ਤੇਰੀ ਵੱਖੀ ਪਾਰਟੀ ਹੋਵੇ ਕੋਈ ਸਾਈਡ ਇਹ ਜਿੱਥੋਂ ਖਾਣਾ ਉਧਰੋਂ ਨਿਕਲੀ ਜਾ ਰਿਹਾ ਤੈਨੂੰ ਪਤਾ ਹੀ ਨਹੀਂ ਲੱਗ ਰਿਹਾ
ਭਾਜੀ ਲੱਗਦਾ ਮਿਹਦੇ ਤੇ ਕਬਜ਼ਾ ਕਰ ਲਿਆ ਜੇ ਇਹਨਾਂ ਨੇ ਤੇਰੇ ਮਿਹਦੇ ਚ ਨਾ ਕੋਈ ਬੰਦਾ ਜਿਹੜਾ ਫੜ ਰਿਹਾ ਹਰ ਸ਼ੈ ਆਹੋ ਇਹ ਕੋਈ ਇਹ ਇਕੱਲਾ ਹੀ ਖਾਈ ਜਾਂਦਾ ਤੁਸੀਂ ਸਾਰੇ ਉਂਜੀ ਬੈਠੇ ਹੋ ਯਾਰ ਤੁਸੀਂ ਵੀ ਥੋੜਾ ਥੋੜਾ ਜਾਦੂ ਕਰਾ ਲਓ ਆ ਯਾਰ ਮੁੰਡੇ ਆਏ ਨੇ ਪਾਣੀ ਦਾ ਕਰ ਓਏ ओके शाबाश वेरी गुड नहीं यार हुण आए दूरों भरा करन दे तैनूं कि ते होर कोई ऐसा मतलब प्रॉब्लम हुंदी होवे भाई मेरे दोस्त दी शादी उन्हें ना प्लेट च 10 कबाब रखने अच्छा है, पहला वाक्य जे झूठिया नहीं वरना पहला हर वारी उठदा हुंदा हां जी अच्छा मैं कहा मेरे को नहीं होए इन्ने खाते जाने 15 होर लिया अच्छा यानी कि 25 हो गए 25 कबाब भाई मैं रख ले प्लेट च अच्छा यकीन करो 24 खा गया जदों 25वां खाण लगा ना ਮੈਨੂੰ ਸਮਝ ਆ ਗਈ ਮੈਂ ਕਿਹਾ ਲੱਗਦਾ ਮੇਰੇ ਤੇ ਕੁਛ ਹੋਇਆ ਹੋਇਆ ਆਏ ਹਾਏ ਅੱਛਾ ਇਹਨੂੰ ਪਤਾ ਐਂਡ ਤੇ ਹੀ ਲੱਗਦਾ ਇਹ ਭਾਜੀ ਇਹਦਾ ਕੋ ਤੁਸੀਂ ਕੋ ਦੱਸੋ ਤੁਸੀਂ ਸਿਆਣੇ ਵੀ ਇਹਦਾ ਹੁਣ ਮੈਨੂੰ ਤੇ ਕੋ ਸਮਝ ਨਹੀਂ ਆਉਂਦੀ ਡਾਕਟਰ ਪਾਕਿਸਤਾਨ ਜਿੱਦਾਂ ਦਾ ਹੈਗਾ ਕਿ ਨਹੀਂ ਮੈਂ ਨਾ ਇਹੋ ਜਿਹੇ ਚੜੇ ਲਾਪ ਲੱਭਦਾ ਫਿਰਨਾ ਕਿ ਜਿਹੜੀ ਸਾਨੂੰ ਵੀ ਚੰਬੜੇ ਕਿਸੇ ਨੂੰ ਉਹ ਤੂੰ ਤੇ ਖਾਸ ਤੌਰ ਤੇ ਚੰਬੜਾ ਤੇਰੀ ਸਿਹਤ ਬਣੇ ਕੋਈ ਮਰੇ ਖੁਦਾ ਦੇ ਆ ਬੰਦਿਆ ਤੂੰ ਹੁਣ ਚਾਹੁੰਦਾ ਕੀ ਇਸ ਤੋਂ ਕਿ ਕੀ ਚਾਹੁੰਦਾ ਮੈਂ ਉਹ ਪਾਣੀ ਦਾ ਕੀਤਾ ਕੁਝ ਭਾਜੀ ਪਾਣੀ ਕਰਨਾ ਕੀ ਭਾਜੀ ਉਹ ਯਾਰ ਖਾਓ ਪੀਓ ਕੁਝ ਖਾਏ ਪਾਣੀ ਨਹੀਂ ਤੁਹਾਡਾ ਸਾਰਾ ਕੁਝ ਆ ਨਹੀਂ ਨਹੀਂ ਯਾਰ ਫਿਰ ਵੀ ਬੈਠੇ ਹੁਣ ਅੱਛਾ ਵੱਡੇ ਫਨਕਾਰ ਦੀ ਹੈ ਜਿਹੜੀ ਨਾ ਸਿਫਤ ਹੁੰਦੀ ਹੈ ਕਿ ਯਾਰ ਸਾਰਿਆਂ ਨੂੰ ਨਾ ਦੇਖ ਕੇ ਵੀ ਯਾਰ ਬੱਚੇ ਖਾ ਪੀ ਵੈਰੀ ਗੁੱਡ ਭਾਜੀ ਮੈਂ ਤਾਂ ਕਹਿੰਦਾ ਜੀ ਖਾਣੇ ਦਾ ਕਰ ਲੈਂਦੇ ਲੇਕਿਨ ਪਹਿਲੇ ਥੋੜਾ ਪਾਣੀ ਪਾਣੀ ਬੇਟਾ ਹੋ ਗਿਆ ਤਾਜੀ ਓਕੇ ਓਕੇ ਭਾਜੀ ਪਾਣੀ ਕਰਨਾ ਕੀ ਆ ਯਾਰ ਆਏ ਹੋ ਤਾਂ ਖਿਦਮਤ ਨਾ ਕਰੀਏ ਕੋਈ ਤੂੰ ਬੰਦਾ ਖਾ ਪੀ ਲੈਂਦਾ ਕੁਝ ਕਰੋ ਲੈ ਲੈ ਪਾਣੀ ਦਾ ਕਰ ਛੇਤੀ ਹੋ ਗਿਆ ਤਾਜੀ ਭਾਜੀ ਕੀ ਗੱਲ ਮੱਝ ਨਵਾਉਣੀ ਆ ਪਾਣੀ ਦੇ ਕਹੀਏ ਨਾਲ ਕਿ ਚਾਹ ਬਿਸਕੁਟ ਦਾ ਵੀ ਚਲੋ ਪਾਣੀ ਉਹੀ ਹੁੰਦਾ ਵੀ ਇੰਨਾ ਪਾਣੀ ਭਾਜੀ ਸੀ ਕਿ ਤੇ ਪੈਂਚਰ ਚੈੱਕ ਕਰਨਾ ਮੈਂ ਪਾਣੀ ਦੇ ਕਹੀਏ ਨਾ ਸਾਰਾ ਕੁਝ ਹੁੰਦਾ ਚਾਹੇ ਬਿਸਕੁਟ ਪਾਣੀ ਕਟਾ ਇਹਨੂੰ ਪਾਣੀ ਕਹੀਦਾ ਕਿ ਪਾਣੀ ਲੈ ਭਾਜੀ ਪਾਣੀ ਉਹਨਾਂ ਕ ਲਿਆਉਣਾ ਉਹਦੇ ਤੇ ਅੱਜ ਕੱਲ ਜਾਦੂ ਚੱਲਣ ਡਿਆ ਆਹੋ ਅੱਛਾ ਭਾਈ ਇਹਦੀ ਸੁਣ ਲਾ ਬੱਚਾ ਉਤਲੇ 3-4 ਪੀ ਕੇ ਤੇ ਫੇਰ ਇਹਨੂੰ ਪਤਾ ਲੱਗਣਾ ਕੁਝ ਹੋਇਆ ਬੇਟੇ ਦੱਸ ਦੇ ਕੀ ਭਾਜੀ ਭੱਲੇ ਖਾਣ ਨੂੰ ਦਿਲ ਕਰੇ ਤੇ ਪਿਆਲਾ 100 ਰੁਪਏ ਦਾ ਭੱਲਿਆ ਓਏ ਹੋਏ ਚਾਰ ਪਿਆਲੇ ਭੱਲਿਆਂ ਦੇ ਖਾਦੇ ਯਕੀਨ ਕਰੋ ਤੇ ਪੈਸੇ ਚੜੇਲਾ ਨੇ ਦਿੱਤੇ ਹੋਣੇ ਤੇ ਦਿਲ ਕਰੇ ਵੀ 7 ਅਪ ਦੀ ਬੋਤਲ ਵੀ ਨਹੀਂ ਪਹਿਲਾਂ ਹੀ ਘੁੱਟ ਭਰਿਆ ਬੋਤਲ ਦਾ ਇੱਥੇ ਘੜ ਗਿਆ ਪਿਆਲਿਆਂ ਤੋਂ ਬਾਅਦ ਚਾਰੇ ਪਿਆਲੇ ਖਾ ਲਏ 7 ਅਪ ਦਾ ਘੁੱਟ ਭਰਿਆ ਤੇ ਇੱਥੇ ਘੜ ਗਿਆ ਓਏ ਹੋਏ ਹੋਏ ਉਦੋਂ ਸਮਝ ਲੱਗੇ ਵੀ ਮੇਰੇ ਤੇ ਕੁਝ ਕੀਤਾ ਹਾਏ ਹਾਏ ਭਾਈ ਇਹ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਤੇ ਕੁਝ ਕੀਤਾ ਭਾਈ ਇਹਨੇ ਕੁਝ ਕੀਤਾ ਵਾ ਮੈਨੂੰ ਸਮਝ ਨਹੀਂ ਤੂੰ ਕੁਝ ਪੁੱਤ ਕੀਤਾ ਹੈ ਹੋਰ ਗੱਲ ਕੋਈ ਨਹੀਂ ਪਾਣੀ ਹੋ ਗਿਆ ਅੱਲਾ ਖੈਰ ਲਓ ਵੀ ਤੁਸੀਂ ਬੈਠੋ ਮੈਂ ਨਹਾ ਕੇ ਆਇਆ ਭਾਈ ਇੱਕ ਮਿੰਟ ਹੈਲੋ ਭਾਈ